देखो कॉलेज की लाइफ टफ नहीं हैगी इन्नी ज़्यादा, पर जे नाल दे नाल पढ़ोगे तुसी तां जेकर देखो कल्ले आही ब्लॉग जे बनाई जाओगे। हूँ ब्लॉग देखो किन्ने टाइम बाद आ रहा मेरा है ना, स्कूल तो देखो कुड़ियाँ कम कर दें पूरे कुड़ियों का भी बड़ा गर्क है अपने लिए। स्ट्रगल इज रियल विक्की जी, स्ट्रगल इज रियल। अज की हो रहा है क्लास च, सब्जेक्ट दसो माड़ा जहा। फार्मा कोग्नोसी प्रैक्टिकल, किन्ने प्रैक्टिकल कराते दो दिन च? सत्त प्रैक्टिकल। आंदा कुछ सारा आंदा क्लास च? देखो सारे तीन तीन घंटे ले आते हैं। साढ़े शिवम जी बैठे ने, शिवम जी थोड़ा प्रैक्टिकल कंप्लीट है? हाँ जी सर पूरा कंप्लीट है। फिर साडा कर दो। अच्छा टेस्ट भी है अज? टेस्ट है केड़े सब्जेक्ट का? टेस्ट है एनाटॉमी आती है फिर? परम नेशन। तो ब्लॉग बनाना बहुत ज्यादा सौखा है पर काम कंप्लीट करना उन्ना ही ज्यादा औखा है। तुम देखो क्लास में दिखाओ माड़ा जहा कि सारे स्ट्रगल कर रहे हैं। मेहनत दे मुल बाबा पाऊगा जरूर। क्या बात है, रौनक लगिया पे क्लास च। पिछो गल भी है जिन्हों का काम पूरा है, इधर पेंसिल कापिया आले भी आ। साडे क्लास च एक सूरज भी मौजूद है। ये देखो सूरज झूमरा करनी कि चौथे। मैं थोड़ा कॉलेज के नज़ारे दिखाए हैं पर स्ट्रगल है बिहाइंड दिस नज़ारे इज वेरी वेरी टफ टू हैंडल दिस ऑल। सो आई सजेस्ट यू ऑल डोंट ऑप्ट मेडिकल इन प्लस वन प्लस टू, ऑप्ट आर्ट्स एंड एंजॉय योर लाइफ। थैंक यू। वी आर इन फार्माकोग्नोसी लैब। विक्की माई फोटोग्राफर वीडियोग्राफर सॉरी प्लीज शो द ऑडियंस आर फार्माकोग्नोसी लैब आर एसिड्स। तेजाब ही तेजाब कहते ब्रंच करके हटे। सर नु पुछया भी सर नु की पुछ गए हैं भी सर पानी पी आईए? सर कहते जाओ बच्चे थोड़ा अपना कॉलेज है। पर औखा है ना यार बहुत ज्यादा, चिट्टा कोट पाना ही सौखा है ना, और बड़ा स्ट्रगल है। सवेर की रोटी नहीं खाई, 6 बजे घर तो निकले हुए, 11-12 बजे रोटी खा रहे हैं। साडा तो इत्थे ही कनेडा बने हुए है ना, ना पैसे कमा रहे हैं ला के ला रहे हैं सगों है ना। डाउन टाउन च बैठे हैं। आ इधर प्लाजा है। अज का ब्लॉग साडा इनफॉर्मेशन वाला नहीं है, अज का ब्लॉग है भी थोनू स्ट्रगल दिखाना भी चिट्टे कोट ऐ नहीं पैंदे। वो की कहते ढिलो ने चिट्टा कोट एवं नहीं पाया। बड़ी घिसिया हुई ने पाया चिट्टा कोट। हूँ लंच कर लिया, लंच ब्रंच पता नहीं ब्रेकफास्ट क्या टाइम हो रहा, सारा कुछ करके हूँ निकले हैं, हूँ निकलेंगे है ना, चलिए। बाकी तुसी होर भी किसी चीज़ पर कह रहे थे ब्लॉग बनाने है ना, पता नहीं क्या सी मैं पढ़े थे टॉपिक, एक तो आयुर्वेदिक कॉलेज के उत्ते सी, एक डेंटल कॉलेज के उत्ते सी, ते एक शॉपिंग कहिंदे शॉपिंग व्लॉग बना के दिखाओ कॉलेज वास्ते की शॉपिंग करनी है। मैं क्या जी मैं MBBS करनी है कि शॉपिंग करनी है, जो हैगा पाके आ जाओ अपने शॉपिंग दे व्लॉग दे होए हैं तुसी चिट्टा कोट पा लो। तो भाई जो मर्जी पा लो जदों ते चिट्टा कोट पै गया है ना पहले मैं ब्लैंच आ जाओ।
ਥੱਲੇ ਭਾਵੇਂ ਬਨੈਨ 'ਚ ਆ ਜਾਓ ਪਰ ਜਦੋਂ ਉੱਤੇ ਚਿੱਟਾ ਕੋਟ ਪੈ ਗਿਆ ਉਹ ਤੋਂ ਬਾਅਦ ਫਿਰ ਫੇਲ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੈ ਨਾ ਫਿਰ ਐਵੇਂ ਲੱਗਦਾ ਵੀ ਸਾਡੇ ਤੋਂ ਉੱਤੇ ਕੋਈ ਨਹੀਂ ਹੈਗਾ ਆਪਾਂ ਆਪਣਾ ਤਾਂ ਕਲਾਸ 'ਚ ਪਿਆ ਹੈ ਨਾ ਆਪਾਂ ਤਾਂ ਰੋਟੀ ਖਾਣ ਆਏ ਸੀ ਪਰ ਹਾਂ ਅਸੀਂ ਕਦੇ ਕਦੇ ਟੋਰ ਵੀ ਕੱਢ ਲੈਂਦੇ ਹਾਂ ਅਤੇ ਬਾਕੀ ਪਿਛਲੀ ਵੀਡੀਓਜ਼ ਨੂੰ ਇੰਨਾ ਜ਼ਿਆਦਾ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੈਂ ਅਤੇ ਇੱਕ ਹੋਰ ਗੱਲ ਕਰਨੀ ਸੀ ਵੀ ਜਿਵੇਂ ਤੁਹਾਨੂੰ ਜੇਕਰ ਕੋਈ ਡਾਊਟ ਹੈ ਨਾ ਹੁਣ ਨੀਟ ਦੀ ਕਾਊਂਸਲਿੰਗ ਹੋ ਕੇ ਹਟੀ ਹੈ ਨਾ ਕਾਲਜ ਦੇ ਰਿਗਾਰਡਿੰਗ ਕੋਰਸ ਦੇ ਰਿਗਾਰਡਿੰਗ ਜਾਂ ਕੋਈ ਵੀ ਮਤਲਬ ਡਾਊਟ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ 'ਚ ਗਾਹ ਪਾ ਦਿਓ ਅਗਲਾ ਬਲੌਗ 'ਚ ਤੁਹਾਡੇ ਮੈਂ ਸਾਰੇ ਧੁੱਪ ਕਿੱਥੇ ਗਈ ਹਾਂ ਅਗਲੇ ਬਲੌਗ 'ਚ ਮੈਂ ਤੁਹਾਡੇ ਸਾਰੇ ਕੁਐਸਚਨਾਂ ਦੇ ਜਵਾਬ ਦੇ ਦੂੰਗਾ ਤੁਹਾਨੂੰ ਠੀਕ ਹੈ ਅਤੇ ਬਾਕੀ ਵੀਡੀਓ ਵਧੀਆ ਲੱਗ ਰਹੀ ਹੋਊਗੀ ਤੁਹਾਨੂੰ ਮੇ ਬੀ ਅੱਜ ਸਾਡਾ ਸੀ ਫਾਰਮਾਕੋਗਨੋਸੀ ਦਾ ਪ੍ਰੈਕਟੀਕਲ ਸੀ ਅਤੇ ਸਰ ਸਾਡਾ ਛੁੱਟੀ 'ਤੇ ਅਤੇ ਸਾਡੀ ਪ੍ਰੈਕਟੀ ਕਿੰਨੇ ਹੋ ਗਏ ਟੋਟਲ ਕਿੰਨੇ ਹੋ ਗਏ ਆਪਣੇ ਟੋਟਲ ਨੌ ਸਾਡੇ ਟੋਟਲ ਹੋ ਗਏ ਅਤੇ ਆਪਣੇ ਹੋਏ ਸੀ 4 ਅਤੇ ਹੁਣ ਬਹਿ ਕੇ ਅਸੀਂ ਸਾਰਾ ਕੰਮ ਕੰਪਲੀਟ ਕਰਤਾ ਹੁਣ ਲੰਚ ਬਰੰਚ ਬ੍ਰੇਕਫਾਸਟ ਜੋ ਵੀ ਹੈ ਸੀ ਉਹ ਕਰ ਲਿਆ ਹੁਣ ਜਾ ਰਹੇ ਹਾਂ ਆਪਾਂ ਦੁਬਾਰਾ ਤੋਂ ਕਲਾਸ 'ਚ ਉੱਥੇ ਜਾ ਕੇ ਮੈਂ ਤੁਹਾਨੂੰ ਮਾਹੌਲ ਦਿਖਾਉਂਦੇ ਹਾਂ ਅੱਜ ਦਾ ਬਲੌਗ ਕੀ ਹੈ ਅੱਜ ਦਾ ਬਲੌਗ ਸਿਰਫ ਆਪਣਾ ਨੋਰਮਲ ਹਸੀ ਮਜ਼ਾਕ ਹੈ ਨਾ ਹਸੀ ਮਜ਼ਾਕ ਗੱਲਾਂ ਇਨਫੋਰਮੇਸ਼ਨ ਤੁਸੀਂ ਚਿਲ ਬਾਬਾ ਚਿਲ ਹਾਂ ਇਨਫੋਰਮੇਸ਼ਨ ਤੁਸੀਂ ਪੁੱਛੋ ਕੀ ਚਾਹੀਦੀ ਹੈ ਉਹ ਅਸੀਂ ਤੁਹਾਨੂੰ ਦੇ ਦਾਂਗੇ ਜੁੜੇ ਰਹੋ ਬਲੌਗ ਦੇ ਵਿੱਚ ਰਿਐਲਿਟੀ ਆਫ ਕਾਲਜ ਕਿਆ ਹੈ ਰਿਐਲਿਟੀ ਕਾਲਜ ਦੀ ਕਿਉਂ ਬਾਈ ਗੱਲ ਸੱਚੀ ਹੈ ਮੇਰੀ ਮੈਂ ਕਿਹਾ ਸਕੂਲ 'ਚ ਤਾਂ ਦੇਖੋ ਕੁੜੀਆਂ ਕੰਮ ਕਰ ਦਿੰਦੀਆਂ ਉਰੇ ਕੁੜੀਆਂ ਦਾ ਵੀ ਬੇੜਾ ਗਰਕ ਹੈ ਮਜ਼ਾਕ ਨਹੀਂ ਕਰ ਰਿਹਾ ਮੈਂ ਸੱਚੀ ਕਹਿ ਰਿਹਾ ਆਹ ਬਾਈ ਨੂੰ ਪੁੱਛ ਲਓ ਬਾਈ ਹੈ ਨਾ ਮੈਂ ਕਿਹਾ ਸਕੂਲ 'ਚ ਤਾਂ ਕੁੜੀਆਂ ਕੰਮ ਕਰ ਦਿੰਦੀ ਹੈ ਉਰੇ ਕੁੜੀਆਂ ਦਾ ਵੀ ਬੇੜਾ ਗਰਕ ਹੈ ਅਸੀਂ ਕੰਮ ਕੰਪਲੀਟ ਕਰਕੇ ਬੈਠੀ ਹਾਂ ਉਹਨਾਂ ਦਾ ਕੋਈ ਕੰਮ ਕੰਪਲੀਟ ਨਹੀਂ ਹੈਗਾ ਮੈਂ ਦੇਖਾਵਾਂ ਦੇਖੋ ਆਪਣਾ ਕੰਮ ਸਾਰਾ ਕੰਪਲੀਟ ਹੈ ਉਹਨਾਂ ਕੋਈ ਕੰਮ ਨਹੀਂ ਕੰਪਲੀਟ ਹੈ ਨਾ ਉਹਨਾਂ ਦੀ ਅਟੈਂਡੈਂਸ ਪੂਰੀ ਹੈ ਸਾਡੀ ਮੇਰੀ ਤਾਂ ਅਟੈਂਡੈਂਸਾਂ ਪੂਰੀਆਂ ਉਹ ਬੰਕ ਮਾਰਦੀ ਅਤੇ ਜਿਹੜਾ ਕੋਈ ਬਲੌਗ ਦੇਖ ਰਿਹਾ ਤਾਂ ਜੇਕਰ ਤੁਹਾਡੇ ਕੋਲ ਟਾਈਮ ਹੁੰਦਾ ਤਾਂ ਮੇਰੀ ਫਾਈਲ ਬਣਾ ਦਿਆ ਕਰੋ ਮੇਰੇ ਵੱਲੋਂ ਤੁਹਾਨੂੰ ਬਹੁਤ ਸਾਰੀ ਦੁਆ ਮਿਲੂਗੀ ਅਤੇ ਤੁਸੀਂ ਪੁੰਨ ਕਮਾਓਗੇ ਤਾਂ ਤੁਹਾਡੀ ਵੀ ਐਡਮਿਸ਼ਨ ਹੋ ਜੂਗੀ ਸਰਕਾਰੀ ਕਾਲਜ 'ਚ ਨਹੀਂ ਫਿਰ ਤੁਸੀਂ ਤਿਆਰੀਆਂ ਕਰਦੇ ਰਹਿ ਜਾਓਗੇ ਨੀਟ ਵਾਸਤੇ ਨੀਟ ਦੀ ਫਾਈਲ ਲੱਗ ਜੂਗੀ ਠੀਕ ਹੈ ਤਾਂ ਪੁੰਨ ਖੱਟਿਆ ਕਰੋ ਜਿਹੜਾ ਬੰਦਾ ਤੁਸੀਂ ਪਿਛਲੀ ਫਰੇਮ 'ਚ ਦੇਖਿਆ ਇਹ ਸਾਡੇ ਕਲਾਸ ਦਾ ਬਿਜ਼ਨਸਮੈਨ ਹੈ ਬਸ ਬਈ ਬਸ ਅੱਛਾ ਲੋ ਜੀ ਹੋਰ ਜੀ ਸਾਰੇ ਵਧੀਆ ਠੀਕ ਠਾਕ ਠੀਕ ਆ ਸਾਰੇ ਮੈਂ ਤਾਂ ਵਿੱਕੀ ਨੂੰ ਆਜਾ ਲਿਆ ਯਾਰ ਮੈਂ ਦੱਸ ਰਿਹਾ ਤਾਂ ਮੈਂ ਇਹਨਾਂ ਨੂੰ ਬਲੌਗ ਮੈਂ ਕਿਹਾ ਵੀ ਇਹ ਸਾਡੀ ਕਲਾਸ ਦਾ ਬਿਜ਼ਨਸਮੈਨ ਹੈ ਇਹ ਮਤਲਬ ਬਹੁਤ ਅੱਗੇ ਜਾਊਗਾ ਬੰਦਾ ਬਹੁਤ ਅੱਗੇ ਜੁੱਤਾ ਹੀ ਫੜਿਆ ਇਹਨੇ ਗੱਲ ਕਰ 150 ਰੁਪਏ ਲੈ ਕੇ ਆਇਆ ਉਹਦਾ 150 ਰੁਪਏ ਕਿਹੜਾ 150 ਦੋ ਤਿੰਨ ਵਰਾਇਟੀਆਂ ਨੇ ਤੁਹਾਨੂੰ ਦਿਖਾਵਾਂਗੇ ਠੀਕ ਹੈ ਅਜਾਈਆਂ ਨੀ ਹੈਗੀਆਂ ਵਰਾਇਟੀਆਂ ਮਤਲਬ ਹੈ ਤਾਂ ਬੰਦੇ ਹੀ ਆ ਉਹ ਇੱਕ ਇਹਨੂੰ ਮਿਲ ਲਓ ਇਹਨੇ ਯਾਰ ਮਾਰ ਕੀਤੀ ਹੈ ਮੇਰੇ ਨਾਲ ਮੈਂ ਕਿਹਾ ਮੇਰੇ ਪ੍ਰੈਕਟੀਕਲ ਦੇ ਡਾਇਗ੍ਰਾਮ ਬਣਾਓ ਦੇ ਯਾਰ ਮੇਰਾ ਕੰਮ ਪਿਆ ਗਿਆ ਇੰਨਾ ਗੋਲੀ ਮਾਰੋ ਹਾਂਜੀ ਰੁਪਏ ਜੀ ਤੁਸੀਂ ਬੋਲੋ ਕੁਛ ਆਪਣਾ ਐਡਰੈਸ ਹੀ ਦੱਸ ਦਿਓ ਇਹਨਾਂ ਨੂੰ ਅੱਜ ਗੱਲਾਂ ਬਾਤਾਂ ਹੀ ਹੋ ਰਹੀਆਂ ਦੇਖੋ ਕੋਈ ਹੋਰ ਗੱਲਬਾਤ ਨਹੀਂ ਉਹਲੇ ਤੁਹਾਨੂੰ ਹੋਰ ਦਿਖਾਉਂਦੇ ਸ਼ਿਵਮ ਬਾਈ ਜੀ ਇਹ ਆਯੁਰਵੈਦਿਕ 'ਚ ਸਪੈਸ਼ਲਿਸਟ ਨੇ ਜੇਕਰ ਕੋਈ ਦਿੱਕਤ ਹੋਵੇ ਤੁਹਾਨੂੰ ਹੈ ਨਾ ਆਯੁਰਵੈਦਿਕ ਇਲਾਜ ਕਰਾਉਣਾ ਅਸੀਂ ਮੁਫਤ ਕਰ ਦਾਂਗੇ ਕੋਈ ਚੱਕਰ ਤਾਂ ਨਹੀਂ ਕੋਈ ਚੱਕਰ ਨਹੀਂ ਮੁਫਤ ਇਲਾਜ ਹੋਊਗਾ ਆਯੁਰਵੈਦਿਕ ਕਿਆ ਗਾ ਇੱਕ ਵਾਰ ਜੇ ਕੋਈ ਟੈਸਟ ਕਰਾਉਣਾ ਫਿਰ ਵੀ ਦੱਸ ਦਿਓ ਬਸ ਠੀਕ ਹੈ ਫ੍ਰੀ 'ਚ ਵੀ ਕਰ ਦਾਂਗੇ ਅਤੇ ਬਾਕੀ ਮੇਰੀ ਰੈਫਰੈਂਸ ਵੀ ਚੱਲ ਜੂਗੀ ਚੱਲ ਜੂਗੀ ਅਤੇ ਦੇਖੀ ਜਾਓ ਬਲੌਗ ਤੁਹਾਨੂੰ ਬਹੁਤ ਵਧੀਆ ਵਧੀਆ ਚੀਜ਼ਾਂ ਦਿਖਾਉਂਗੇ ਆਹ ਬਾਈ ਜੀ ਵੀ ਸਾਡੇ ਨਾਲ ਜੁੜੇ ਨੇ ਅੱਜ ਸਤਿ ਸ਼੍ਰੀ ਅਕਾਲ ਅਤੇ ਉਹ ਸਾਡੇ CR ਨੇ ਕਲਾਸ ਦੇ ਮਤਲਬ ਇਹ ਬੰਦਾ ਬੜਾ ਘੈਂਟ ਹੈ ਜੇਕਰ ਅਸੀਂ ਕੋਈ ਕਲਾਸ ਛੱਡ ਦਿੰਦੇ ਹਾਂ ਫਿਰ ਇਹ ਸਾਨੂੰ ਦੱਸ ਦਿੰਦਾ ਵੀ ਤੁਹਾਡੀ ਪ੍ਰੈਜੈਂਟ ਲਵਾ ਤੀ ਆਹ ਪਿੱਛੇ ਤੁਹਾਨੂੰ ਦੇਖ ਰਿਹਾ ਹੁਣ ਇੱਕ ਇਹ ਵੀ ਹੈ ਇੱਕ ਤੁਹਾਨੂੰ ਪ੍ਰੋਕਸੀ ਲਾ ਕੇ ਦਿਖਾਉਂਦੇ ਹਾਂ ਪ੍ਰੈਜੈਂਟ
ਨਾ ਕਿ ਪ੍ਰੋਕਸੀ 12 ਇਹਨੂੰ ਕਹਿੰਦੇ ਆ ਪ੍ਰੋਕਸੀ ਇਹਨੂੰ ਕੀ ਕਹਿੰਦੇ ਆ ਬਈ ਪ੍ਰੋਕਸੀ ਕਿ ਜਿਹਦੀ ਅਟੈਂਡੈਂਸ ਲਵਾਉਣੀ ਪ੍ਰੋਕਸੀ ਕਹਿੰਦੇ ਆ ਮੈਂ ਵੀ ਮੈਡਮ ਤੇ ਸੁਣਿਆ ਦਾ ਰੋਲ ਕਾਲ ਕਿਤੇ ਪ੍ਰੋਕਸੀ ਲਾਂਦੇ ਲਾਂਦੇ ਆਪਣਾ ਰੋਲ ਨੰਬਰ ਨਿਕਲ ਜੇ ਯੈਸ ਯੈਸ ਕਿਆ ਦਿਖਾ ਮੈਂ ਤੁਹਾਨੂੰ ਸਵਿਮਿੰਗ ਪੂਲ ਦਿਖਾ ਮੈਂ ਸਵਿਮਿੰਗ ਪੂਲ ਦਿਖਾ ਲਓ ਕਰ ਮੂੰਹ ਉਧਰ ਨੇ ਸਵਿਮਿੰਗ ਪੂਲ ਦਾ ਲਓ ਜੀ ਕਹਿੰਦੇ ਮੱਖਣਾ ਇੱਥੇ ਆਂਦੇ MBBS ਵਾਲੇ ਟੂਬੀਆਂ ਮਾਰਨ ਜਿਹੜਾ ਅੱਜ ਪਰਮ ਪਾਵਰ ਹੀ ਵਾਰ ਆ ਇੱਥੇ ਕੀ ਬਾਤਾਂ ਅਜਾ ਤਾਂ ਉੱਠਲ ਗਿਆ ਫਲੋ ਓਵਰ ਫਲੋ ਹੋ ਰਿਹਾ ਦੇਖ ਜ਼ਿਆਦਾ ਭਰਤਾ ਅੱਜ ਇਸੇ ਜੋ ਵਾਟਰ ਮੋਟਰ ਜ਼ਿਆਦਾ ਚੱਲ ਗਈ ਅੱਜ ਠੰਡਾ ਪਾਣੀ ਉਹ ਵੀ ਬਹੁਤ ਦੇਖੋ ਕਾਲਜ ਦੀ ਲਾਈਫ ਟਫ ਨਹੀਂ ਹੈਗੀ ਇੰਨੀ ਜ਼ਿਆਦਾ ਪਰ ਜੇ ਨਾਲ ਦੇ ਨਾਲ ਪੜ੍ਹੋਗੇ ਤੁਸੀਂ ਤਾਂ ਜੇਕਰ ਉਹ ਦੇਖੋ ਇਕੱਲੇ ਆਹੀ ਵਲੋਗ ਜੇ ਬਣਾਈ ਜਾਊਂਗੇ ਹੁਣ ਇਹ ਵਲੋਗ ਦੇਖੋ ਕਿੰਨੇ ਟਾਈਮ ਬਾਅਦ ਆ ਰਿਹਾ ਮੇਰਾ ਹੈ ਨਾ ਉਹਦੇ ਜਿਹੜਾ ਵਿੱਚ ਗੈਪ ਸੀ ਉਹਦੇ 'ਚ ਅਸੀਂ ਆਪਣੇ ਟੈਸਟਾਂ ਦੀ ਤਿਆਰੀ ਕੀਤੀ ਹੈ ਨਾ ਬਾਈ ਜੀ ਪੁੱਛੇ ਨੇ ਇਹਨਾਂ ਦੇ ਇਹਨਾਂ ਨੇ ਤਿਆਰੀ ਕੀਤੀ ਠੀਕ ਹੈ ਵਧੀਆ ਟਾਈਮ ਮਤਲਬ ਟੈਸਟ ਦਿੱਤੇ ਆਪਣੇ ਹੈ ਨਾ ਹੁਣ ਅਸੀਂ ਥੋੜ੍ਹੇ ਜਿਹੇ ਫ੍ਰੀ ਸੀ ਹੈ ਨਾ ਅਸਾਈਨਮੈਂਟਾਂ ਪ੍ਰੈਕਟੀਕਲਾਂ ਨਿਬੇੜ ਕੇ ਹੁਣ ਅਸੀਂ ਸੋਚੇ ਚਲੋ ਅੱਜ ਥੋੜ੍ਹਾ ਚਿੱਲ ਮੋਡ ਵਾਈਬ ਆ ਰਹੀ ਸੀ ਵਿਊ ਚੈੱਕ ਕਰੋ ਵੀ ਚਿੱਲ ਵਾਈਬ ਆ ਰਹੀ ਸੀ ਕਿਉਂਕਿ ਸਾਰਾ ਕੰਮ ਕਰ ਨਿਬੜਿਆ ਹੋਇਆ ਸੀ ਹੁਣ ਫ੍ਰੀ ਸੀ ਅਸੀਂ ਵੀ ਅਤੇ ਸੋਚਿਆ ਤੁਹਾਨੂੰ ਅੱਜ ਸਵਿਮਿੰਗ ਪੂਲ ਦਿਖਾਇਆ ਜਾਵੇ ਜੇ ਤੈਨੂੰ ਨਹਾ ਗਿਆ ਤਾਂ ਜਿੰਮ ਦਾ ਰਿਕਾਰਡ ਵੀ ਹੈ ਜਿੰਮ ਲਾਓ ਨਹਾ ਧੋ ਕੇ ਬਹੁਤ ਵਧੀਆ ਕਿਸਮਤ ਆਪੋ ਆਪਣੀ ਅੱਜ ਉਰੇ ਕੋਈ ਪ੍ਰੋਗਰਾਮ ਹੈ ਇਹ ਪਕੌੜੇ ਪਾੜ ਮਹਿਕਮਾ ਤਿਆਰ ਹੋ ਗਏ ਸਟਰਗਲ ਕਰਦੇ ਕਰਦੇ ਅਸੀਂ ਦੇਖਦੇ ਹਾਂ ਜੇਕਰ ਸਾਨੂੰ ਪਕੌੜੇ ਮਿਲ ਜਾਣ ਪਹਿਲਾਂ ਇੰਨਾ ਹੌਂਸਲਾ ਕਰਕੇ ਅੰਦਰ ਪਹੁੰਚੇ ਹੁਣ ਹੁਣ ਪੱਟੂ ਸੰਗੀ ਜਾਂਦੇ ਨੇ ਇਹਨੇ ਤਾਂ ਕਰ ਲਈ ਤਿਆਰੀ ਰਮਾਨ ਬਣਨ ਲੱਗ ਗਿਆ ਬਾਲਾ ਡਰੀ ਜਾਂਦੇ ਯਾਰ ਯਾਰ ਦੋ ਪਕੌੜੇ ਖਾ ਲਾਂਗੇ ਕਿਆ ਚੱਕਰ ਹੈ ਸੁੱਖ ਨਾਲ ਤਿਆਰ ਵੀ ਹੋ ਗਿਆ ਅੱਜ ਤਾਂ ਹਾਂਜੀ ਚਲੋ ਯਾਰ ਚਲੋ ਚਲ ਗਾਵੇ ਤੁਹਾਨੂੰ ਕੌਣ ਪਾਣੀ ਬੈ ਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵਾ ਚਿਤ ਕੁਦਰ ਕੇ ਜਾਣਾ ਲਿਖਦੇ ਧਰਮ ਵਿਚਾਰੇ ਗਾਵਾ ਈਸ਼ਾ ਬ੍ਰਹਮਾ ਦੇਵੀ ਸੋਹਣ ਸਾ ਸਵਾਰੇ ਅਸੀਂ ਫਿਰ ਪਕੌੜੇ ਖਾ ਤਾਂ ਲੈਂਦੇ ਹਾਂ ਪਰ ਹੁਣ ਉਰੇ ਸਾਡੇ ਸਾਨੂੰ ਟੀਚਰ ਮਿਲ ਗਏ ਪੜ੍ਹਾਉਂਦੇ ਹੈ ਤਾਂ ਹੁਣ ਬੜਾ ਦਿਲ ਪੱਕਾ ਕਰਕੇ ਨਾ ਪਕੌੜੇ ਛੱਡ ਕੇ ਜਾਣ ਨੂੰ ਦਿਲ ਤਾਂ ਨਹੀਂ ਕਰ ਰਿਹਾ ਪਰ ਛੱਡ ਕੇ ਜਾਣਾ ਪੈਣਾ ਚਲੋ ਬਾਈ ਬੜਾ ਦਿਲ ਨੂੰ ਹੈ ਗੱਲ ਹੁਣ ਮੈਂ ਬੜਾ ਦਿਲ ਨੂੰ ਸਮਝਾਇਆ ਪਰ ਨਾ ਰਿਹਾ ਨਹੀਂ ਜਾ ਰਿਹਾ ਪਕੌੜੇ ਖਾਣ ਦਾ ਬਹੁਤ ਜ਼ਿਆਦਾ ਦਿਲ ਕਰ ਰਿਹਾ ਤਾਂ ਹੁਣ ਜਾਣਾ ਤਾਂ ਪੈਣਾ ਪਕੌੜੇ ਵਾਜਣ ਮਾਰ ਹੁਣ ਅੱਗੇ ਰੱਬ ਦੇ ਹੱਥ ਹੈ ਜੋ ਹੋਣਾ ਨਹੀਂ ਪਰ ਪਕੌੜੇ ਨਹੀਂ ਛੱਡਣੇ ਅੱਜ ਚਲੋ ਯਾਰ ਚਲੋ ਫਿਰ ਚਲੋ ਹਜੇ ਮੁੰਡਿਆਂ ਦੀ ਸਲਾਹਾਂ ਹੀ ਚੱਲਦੀਆਂ ਨੇ ਨਹੀਂ ਉਹ ਆਪਣੀ ਵੇਟ ਕਰ ਰਹੀ ਹੈ ਯਾਰ ਉਹ ਆਪਣੀ ਵੇਟ ਕਰ ਰਹੇ ਆਪਾਂ ਲੱਗੀਏ ਫਿਰ ਉਹ ਲੱਗਣਗੇ ਮੱਠਾ ਟੇਕ ਕੇ ਆ ਗਏ ਆ ਤੇ ਹੁਣ ਕੌਫੀ ਦਾ ਜਿਗਾੜ ਕਰਦੇ ਆ ਕੌਫੀ ਨਹੀਂ ਪਹਿਲਾਂ ਪਕੌੜੇ ਪਨੀਰ ਵਾਲੇ ਹੋ ਗਏ ਬਸ ਬ੍ਰੈਡ ਨਹੀਂ ਖਾਣੇ ਬ੍ਰੈਡ ਦਾ 15 ਰੁਪਏ ਦਾ ਮਿਲਦਾ ਕੰਟੀਨ ਚੋਂ ਪਨੀਰ ਦੇ ਪਕੌੜੇ ਮਹਿੰਗੇ ਨੇ 100 ਰੁਪਏ ਦਾ ਕੰਮ ਕਰਕੇ ਜਾਣਾ ਇੱਥੇ 100 ਦੇ 100 ਨਹੀਂ ਆਪਾਂ ਕਿੰਨੇ ਜਣੇ ਆ ਪਤਾ ਮੈਂ ਇਕੱਲਾ ਅੱਜ 1000 ਨੂੰ ਹੱਥ ਲਾ ਕੇ ਜਾਣਾ ਆਪਾਂ ਚਲੋ ਫਿਰ ਜਪੋ ਸਤਨਾਮ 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 ਜੀ ਵਾਹਿਗੁਰੂ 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 ਜੀ ਜਪੋ ਸਤਨਾਮ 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 ਜੀ ਵਾਹਿਗੁਰੂ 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 ਅੱਜ
ਕੱਲੇ ਪਕੌੜੇ ਨਾਲ ਕਿੱਥੇ ਰੱਜਦੇ ਹੈ, ਕਹਿੰਦੇ ਮਿੱਠਾ ਵੀ ਖਾਣਾ ਹੁਣ, ਤਾਂ ਮਿੱਠਾ ਲੈ ਕੇ ਆਏ। ਉਹ ਜਲਦੀ ਖਾਓ ਰਿਹਾ ਐਚ ਓ ਡੀ ਮੈਡਮ ਹੈ ਉਰਿਆ, ਜਲਦੀ ਖਾ ਕੇ ਚਲੋ ਜਲਦੀ। ਨਾ ਇਹ ਨਾ ਖਾਓ, ਇਹ ਆਪਣਾ ਆਪਣਾ ਲੈ ਕੇ ਆਓ। ਇਹ ਆ ਬਰੋ, ਦਿਸ ਇਜ਼ ਆਲ ਅਬਾਊਟ ਟੂਡੇ ਬਲੌਗ। ਹੋਪ ਯੂ ਆਲ ਆਰ ਬਈ, ਤੂੰ ਤਾਂ ਰਹਿ ਗਿਆ ਨਾ ਬਲੌਗ ਤਾਂ ਨਹੀਂ ਆਇਆ ਯਾਰ। ਸਤਿ ਸ਼੍ਰੀ ਅਕਾਲ ਬੁਲਾ ਦੇ ਫਿਰ। ਹਰਵੀ ਤੂੰ ਤਾਂ ਆ ਲਿਆ ਬਲੌਗ 'ਚ? ਜੀ ਹਾਂ, ਠੀਕ ਹੈ ਬਸ ਫਿਰ ਸਾਰੇ ਬੰਦੇ ਆ ਲਏ। ਤਾਂ ਇਹੀ ਸੀ ਅੱਜ ਦਾ ਬਲੌਗ GMC ਪਟਿਆਲਾ। ਮਿਲਦੇ ਹਾਂ ਅੱਗੇ ਕਿਸੇ ਮਤਲਬ ਇਨਫੋਰਮੇਟਿਵ ਬਲੌਗ ਨਾਲ। ਅੱਜ ਦਾ ਬਲੌਗ ਹਾਸੀ ਮਜ਼ਾਕ ਸੀ, ਕਿਉਂਕਿ ਅੱਜ ਅਸੀਂ ਖੁਸ਼ ਸੀ, ਨਾ ਅਸੀਂ ਟੈਸਟ ਦੇ ਅੱਜ ਕੋਈ ਨਾ ਕੋਈ ਅੱਜ ਸਾਡੀ ਮਤਲਬ ਫਰੀ 'ਚ ਅਟੈਂਡੈਂਸ ਲੱਗ ਗਈ। ਅਤੇ ਉਮੀਦ ਹੈ ਤੁਸੀਂ ਸਾਰੇ ਵੀ ਅਟੈਂਡੈਂਸ ਫਰੀ 'ਚ ਲਵਾਓ। ਮਿਲਦੇ ਹਾਂ, ਸਤਿ ਸ਼੍ਰੀ ਅਕਾਲ, ਬਾਏ ਬਾਏ। ਐਗਜ਼ਿਟ ਹੋ ਰਹੇ ਹਾਂ ਹੁਣ ਆਪਾਂ ਨਾ।